मेरा बोझ बधी गया असलियां दे मेरी ज्यों ज्यों बधी ते। ਹੈਲੋ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਅੱਜ ਗੱਲਬਾਤ ਕਰਾਂਗੇ ਇੱਦਾਂ ਦੀ ਵੀਡੀਓ ਕਿੱਦਾਂ ਤਿਆਰ ਕਰਨੀ ਹੈ, ਤੇ ਵੀਡੀਓ ਨੂੰ ਪੂਰਾ ਦੇਖ ਲਿਓ। ਸਭ ਤੋਂ ਪਹਿਲਾਂ ਅਸੀਂ ਆਪਣਾ ਕਾਈਨ ਮਾਸਟਰ ਓਪਨ ਕਰਾਂਗੇ ਤੇ ਆ ਵੀਡੀਓ ਲਈ ਹੋਈ ਹੈ ਅਸੀਂ, ਤੇ ਇੱਥੇ ਕਲਿੱਕ ਕਰਕੇ ਤੇ ਇੱਥੋਂ ਇੱਕ ਸਕਰੀਨਸ਼ਾਟ ਲੈ ਲੈਂਦੇ ਹਾਂ। ਸਕਰੀਨਸ਼ਾਟ ਲੈਣ ਤੋਂ ਬਾਅਦ ਅਸੀਂ ਆਪਣੀ ਪਿਕਸਲ ਐਪ ਨਹੀਂ ਔਨ ਕਰਨੀ, ਗੂਗਲ 'ਤੇ ਤੁਸੀਂ ਸਰਚ ਕਰ ਦੇਣਾ ਰਿਮੂਵ ਬੈਕਗਰਾਊਂਡ। ਉਸ ਤੋਂ ਬਾਅਦ ਇੱਥੇ ਪਲੱਸ 'ਤੇ ਕਲਿੱਕ ਕਰ ਦਾਂਗੇ, ਤੇ ਉਸ ਤੋਂ ਬਾਅਦ ਤੁਸੀਂ ਜਿਹੜੀ ਆਪਣੀ ਫੋਟੋ ਲਈ ਹੋਏਗੀ ਉਹ ਲੈ ਲੈਣੀ ਹੈ। ਤੇ ਉਹਨੂੰ ਤੁਸੀਂ ਇੱਦਾਂ ਲੈਣ ਤੋਂ ਬਾਅਦ ਤੁਹਾਡਾ ਇੱਦਾਂ ਬੈਕਗਰਾਊਂਡ ਹਟ ਜਾਏਗਾ, ਤੇ ਉਸ ਤੋਂ ਬਾਅਦ ਤੁਸੀਂ ਆਪਣੀ ਵੀਡੀਓ ਫੋਟੋ ਡਾਊਨਲੋਡ ਕਰ ਲੈਣੀ ਹੈ। ਠੀਕ ਹੈ, ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਥੱਲੇ ਆ ਜਾਣਾ, ਦੇਖ ਸਕਦੇ ਹੋ ਡਾਊਨਲੋਡ ਹੋ ਚੁੱਕੀ ਤੁਹਾਡੀ ਫੋਟੋ। ਉਸ ਤੋਂ ਬਾਅਦ ਆਪਣੀ ਪਿਕਸਲ ਐਪ ਔਨ ਕਰਾਂਗੇ। ਪਿਕਸਲ ਐਪ ਔਨ ਕਰਨ ਤੋਂ ਬਾਅਦ ਆ ਕੱਟ ਦਾਂਗੇ। ਇਹ ਕੱਟਣ ਤੋਂ ਬਾਅਦ ਇੱਥੇ ਕਲਿੱਕ ਕਰਕੇ ਇਹ ਫੋਟੋ ਲਵਾਂਗੇ। ਫੋਟੋ ਲੈਣ ਤੋਂ ਬਾਅਦ ਤੁਸੀਂ ਆਹ ਵਾਲੀ ਫੋਟੋ ਲੈ ਲੈਣੀ ਹੈ। ਠੀਕ ਹੈ, ਇਹ ਫੋਟੋ ਲੈਣ ਤੋਂ ਬਾਅਦ ਤੁਸੀਂ ਇੱਧਰ ਨੂੰ ਆ ਜਾਣਾ, ਅਤੇ ਇਹਦਾ ਇੱਥੇ ਕਲਿੱਕ ਕਰਾਂਗੇ ਅਤੇ ਆਹ ਬੈਕਗਰਾਊਂਡ ਹਟਾ ਦਾਂਗੇ। ਠੀਕ ਹੈ, ਵੀਡੀਓ ਫੋਟੋ ਡਾ ਦਾਂਗੇ, ਅਤੇ ਉਸ ਤੋਂ ਬਾਅਦ ਇੱਕ ਹੋਰ ਫੋਟੋ ਲਵਾਂਗੇ। ਉਸ ਤੋਂ ਬਾਅਦ ਫਿਰ ਇਹੀ ਫੋਟੋ ਲੈ ਕੇ ਇਹਨੂੰ ਇੱਦਾਂ ਪੂਰੀ ਸਕਰੀਨ 'ਤੇ ਸੈੱਟ ਕਰ ਦਾਂਗੇ। ਠੀਕ ਹੈ, ਇੱਦਾਂ ਕਰਨ ਤੋਂ ਬਾਅਦ ਤੁਸੀਂ ਇੱਦਾਂ ਇਹਨੂੰ ਬਰਾਬਰ ਕਰ ਦੇਣਾ। ਠੀਕ ਹੈ, ਉਸ ਤੋਂ ਬਾਅਦ ਥੋੜ੍ਹਾ ਜਿਹਾ ਅੱਗੇ ਜਾਵਾਂਗੇ ਅਤੇ ਇਹਦੀ ਸਟਰੋਕ ਔਨ ਕਰਾਂਗੇ। ਠੀਕ ਹੈ, ਸਟਰੋਕ ਤੁਸੀਂ ਦੇਖ ਲਿਓ ਆਪਣੇ ਹਿਸਾਬ ਨਾਲ, ਬਲੈਕ ਕਲਰ ਦੇਖ ਲਿਓ, ਜਿੰਨੀ ਤੱਕ ਕਰਨੀ ਹੋਈ ਕਰ ਲਿਓ ਆਪਣੇ ਹਿਸਾਬ ਨਾਲ। ਤੁਸੀਂ ਜਿੰਨੇ ਤੱਕ ਵਧੀਆ ਲੱਗਦੀ ਹੈ ਅਸੀਂ ਇੱਥੋਂ ਤੱਕ ਹੀ ਕਰਾਂਗੇ। ਠੀਕ ਹੈ, ਇੱਦਾਂ ਕਰਨ ਤੋਂ ਬਾਅਦ ਅਸੀਂ ਓਕੇ ਕਰ ਦਾਂਗੇ ਅਤੇ ਆਪਣੀ ਫੋਟੋ ਸੇਵ ਕਰ ਲੈਂਦੇ ਹਾਂ। ਜਿਹੜੀ ਅਸੀਂ ਫੋਟੋ ਡਾਊਨਲੋਡ ਕੀਤੀ ਉਹਨੂੰ ਸੇਵ ਕਰ ਲੈਂਦੇ ਹਾਂ। ਉਸ ਤੋਂ ਬਾਅਦ ਅਸੀਂ ਪਿਕਸਆਰਟ ਔਨ ਕਰਾਂਗੇ। ਪਿਕਸਆਰਟ ਔਨ ਕਰਨ ਤੋਂ ਬਾਅਦ ਅਸੀਂ ਆਪਣੀ ਫੋਟੋ ਲੈ ਲਾਂਗੇ, ਜਿੱਥੇ ਅਸੀਂ ਸ਼ੈਡੋ ਲਗਾਈ ਸੀ ਉਹ ਜੋ ਵੀ ਸਟਰੋਕ ਲਗਾਈ। ਉਸ ਤੋਂ ਬਾਅਦ ਅਸੀਂ ਇਫੈਕਟ 'ਤੇ ਕਲਿੱਕ ਕਰਾਂਗੇ ਅਤੇ ਆਹ ਵਾਲਾ ਇਫੈਕਟ ਲੈ ਲਾਂਗੇ, UN ਵਾਲਾ ਤੁਸੀਂ ਲੈ ਲੈਣਾ ਫਿਰ। ਠੀਕ ਹੈ, ਇੱਥੇ ਕਲਿੱਕ ਕਰ ਦਾਂਗੇ। ਇੱਥੇ ਕਰਨ ਤੋਂ ਬਾਅਦ ਅਸੀਂ ਫਿਰ ਇੱਥੇ ਕਰਾਂਗੇ ਅਤੇ ਇੱਥੇ ਕਲਿੱਕ ਕਰ ਦਾਂਗੇ। ਠੀਕ ਹੈ, ਇੱਥੇ ਕਰਨ ਤੋਂ ਬਾਅਦ ਅਸੀਂ ਆਹ ਥੋੜ੍ਹਾ ਜਿਹਾ ਵਧਾ ਲੈਣਾ, ਇਹਨੂੰ ਅੱਗੇ ਨੂੰ ਵਧਾ ਦਾਂਗੇ ਜਿੱਥੋਂ ਤੱਕ ਤੁਹਾਨੂੰ ਠੀਕ ਲੱਗੇ। ਅਸੀਂ 82 ਤੱਕ ਕਰਤਾ ਹੈ, ਉਹ ਵੀ ਤੁਸੀਂ ਵੀ ਕਰ ਲਿਓ ਇੰਨੇ ਤੱਕ ਹੀ, ਤਾਂ ਤੁਹਾਡਾ ਇਹ ਹੋ ਜਾਏਗਾ। ਫਿਰ ਓਕੇ ਕਰ ਦਾਂਗੇ। ਓਕੇ ਕਰਨ ਤੋਂ ਬਾਅਦ ਅਸੀਂ ਫਿਰ ਇਫੈਕਟ 'ਤੇ ਜਾਵਾਂਗੇ। ਇਫੈਕਟ 'ਤੇ ਜਾਣ ਤੋਂ ਬਾਅਦ ਅਸੀਂ ਅੱਗੇ ਜਾਵਾਂਗੇ ਥੋੜ੍ਹਾ ਜਿਹਾ, ਅਤੇ ਇੱਥੋਂ ਹੀ ਆਹ ਵਾਲਾ ਇਫੈਕਟ ਲੈ ਲਾਂਗੇ। ਠੀਕ ਹੈ, ਇੱਥੇ ਕਲਿੱਕ ਕਰਾਂਗੇ। ਫਿਰ ਇਹ ਥੋੜ੍ਹਾ ਚਿਰ ਇੱਦਾਂ ਸਰਚਿੰਗ ਕਰਦਾ ਹੈ। ਠੀਕ ਹੈ, ਇੱਦਾਂ ਕਰਨ ਤੋਂ ਬਾਅਦ ਤੁਸੀਂ ਜਦੋਂ ਇੱਦਾਂ ਹੋ ਜਾਏਗਾ ਇੱਥੇ ਓਕੇ ਕਰਾਂਗੇ ਅਤੇ ਇੱਥੇ ਕਲਿੱਕ ਕਰਾਂਗੇ, ਅਤੇ ਇਹਨੂੰ ਵੀ ਥੋੜ੍ਹਾ ਜਿਹਾ ਵਧਾ ਲੈਂਦੇ ਹਾਂ। ਠੀਕ ਹੈ, 50 ਤੱਕ 60 ਤੱਕ ਤੁਸੀਂ ਜਿੱਦੋਂ ਤੱਕ ਤੁਹਾਨੂੰ ਫੋਟੋ ਤੁਹਾਡੀ ਵਧੀਆ ਲੱਗੇ ਉੱਥੋਂ ਤੱਕ ਤੁਸੀਂ ਕਰ ਲੈਣਾ। ਅਸੀਂ ਇੱਥੋਂ ਤੱਕ ਕਰਾਂਗੇ ਅਤੇ ਓਕੇ ਕਰ ਦਾਂਗੇ। ਫਿਰ ਅਸੀਂ ਇੱਥੋਂ ਤੱਕ ਠੀਕ ਹੈ ਸਾਡੇ, ਅਤੇ ਉਸ ਤੋਂ ਬਾਅਦ ਅਸੀਂ ਓਕੇ ਕਰ ਦਿੰਦੇ ਹਾਂ। ਓਕੇ ਕਰਨ ਤੋਂ ਬਾਅਦ ਸਾਡਾ ਇਹ ਸਹੀ ਤਰ੍ਹਾਂ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਇੱਥੇ ਕਲਿੱਕ ਕਰਾਂਗੇ ਫਿਰ, ਅਤੇ ਉਸ ਤੋਂ ਬਾਅਦ ਅਸੀਂ ਕਿਹੜਾ ਇਫੈਕਟ ਲੈਣਾ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਵਾਲਾ ਲਵਾਂਗੇ। ਠੀਕ ਹੈ, ਇਹ ਲੈਣ ਤੋਂ ਬਾਅਦ ਤੁਸੀਂ ਓਕੇ ਕਰ ਦੇਣਾ ਇਹਦੇ ਉੱਤੇ, ਅਤੇ ਫਿਰ ਇੱਥੇ ਕਲਿੱਕ ਕਰ ਦਾਂਗੇ, ਅਤੇ ਇਹਨੂੰ ਵੀ ਤੁਸੀਂ ਵਧਾ ਲੈਣਾ। ਠੀਕ ਹੈ, ਇੱਦਾਂ ਵਧਾਉਣ ਤੋਂ ਬਾਅਦ ਤੁਹਾਡਾ ਇਹ ਵੀ ਹੋ ਜਾਏਗਾ ਠੀਕ ਤਰ੍ਹਾਂ। ਉਸ ਤੋਂ ਬਾਅਦ ਅਸੀਂ ਇਹਨੂੰ ਵੀ ਓਕੇ ਕਰ ਦਾਂਗੇ। ਠੀਕ ਹੈ, ਓਕੇ ਕਰਨ ਤੋਂ ਬਾਅਦ ਤੁਹਾਡਾ ਇੱਦਾਂ ਫੋਟੋ ਤਿਆਰ ਹੋ ਚੁੱਕੀ ਹੈ, ਅਤੇ ਇੱਦਾਂ ਤੁਹਾਡੀ ਇਹ ਫੋਟੋ ਤਿਆਰ ਹੋ ਜਾਏਗੀ। ਉਸ ਤੋਂ ਬਾਅਦ ਅਸੀਂ ਕਰਾਂਗੇ ਇੱਥੇ ਜਾਵਾਂਗੇ। ਇੱਥੇ ਜਾਣ ਤੋਂ ਬਾਅਦ ਤੁਸੀਂ ਇਹ ਵਾਲੇ 'ਤੇ ਪਹਿਲਾਂ ਥੋੜ੍ਹਾ ਜਿਹਾ ਵਧਾ ਲੈਣਾ ਇਹਨੂੰ, ਅਤੇ ਉਸ ਤੋਂ ਬਾਅਦ ਅਗਲੇ 'ਤੇ ਕਲਿੱਕ ਕਰਾਂਗੇ, ਅਤੇ ਇਹਨੂੰ ਵੀ ਥੋੜ੍ਹਾ ਜਿਹਾ ਵਧਾ ਲੈਣਾ, ਅਤੇ ਉਸ ਤੋਂ ਬਾਅਦ ਅਗਲੇ 'ਤੇ ਕਲਿੱਕ ਕਰਾਂਗੇ। ਇਹ ਤੁਸੀਂ ਥੋੜ੍ਹਾ ਜਿਹਾ ਦੇਖ ਲਿਓ ਆਪਣੇ ਹਿਸਾਬ ਨਾਲ, ਥੋੜ੍ਹਾ ਜਿਹਾ ਘਟਾ ਦੇਣਾ। ਘਟਾਉਣ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰਾਂਗੇ, ਅਤੇ ਇਹਨੂੰ ਵੀ ਥੋੜ੍ਹਾ ਜਿਹਾ ਵਧਾ ਲੈਣਾ। ਦੇਖ ਲਓ ਤੁਸੀਂ ਆਪਣੇ ਹਿਸਾਬ ਨਾਲ, ਅਤੇ ਲਾਸਟ ਵਾਲੇ 'ਤੇ ਇਹਨੂੰ ਵੀ ਥੋੜ੍ਹਾ ਜਿਹਾ ਵਧਾ ਕੇ ਵਧਾ ਲਾਂਗੇ, ਅਤੇ ਇੱਦਾਂ ਤੁਹਾਡੀ ਫੋਟੋ ਤਿਆਰ ਹੋ ਚੁੱਕੀ ਹੈ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, ਓਕੇ ਕਰ ਦਾਂਗੇ। ਓਕੇ ਕਰਨ ਤੋਂ ਬਾਅਦ ਅਸੀਂ ਆਪਣੀ ਫੋਟੋ ਕਰ ਲੈਂਦੇ ਹਾਂ ਸੇਫ। ਫੋਟੋ ਸੇਵ ਕਰਨ ਤੋਂ ਬਾਅਦ ਅਸੀਂ ਗੂਗਲ 'ਤੇ ਸਰਚ ਕਰਾਂਗੇ। ਆਹ ਦੇਖ ਸਕਦੇ ਹੋ ਉੱਤੇ ਲਿਖਿਆ GTA ਬੈਕਗਰਾਊਂਡ, ਤੁਸੀਂ ਇਹਦਾ ਸਰਚ ਕਰ ਲੈਣਾ, ਨਹੀਂ ਤਾਂ ਤੁਹਾਨੂੰ ਇਹ ਵੀਡੀਓ ਥੱਲੇ ਲਿੰਕ ਹੀ ਦੇ ਦਾਂਗੇ ਇਹਦਾ। ਠੀਕ ਹੈ, ਉੱਥੋਂ ਜਾ ਕੇ ਤੁਸੀਂ ਡਾਊਨਲੋਡ ਕਰ ਲਿਓ ਦੋਨੇ ਚੀਜ਼ਾਂ। ਉਸ ਤੋਂ ਬਾਅਦ ਤੁਹਾਡਾ ਇੱਦਾਂ ਇਹ ਸੇਫ ਹੋ ਜਾਏਗਾ। ਸੇਫ ਹੋਣ ਤੋਂ ਬਾਅਦ ਅਸੀਂ ਆਪਣਾ ਫਿਰ ਜਾਵਾਂਗੇ ਇੱਥੇ ਹੀ ਪਿਕਸਲ ਐਪ 'ਚ, ਅਤੇ ਆਹ ਫੋਟੋ ਡਿਲੀਟ ਕਰ ਦਿੰਦੇ ਹਾਂ, ਅਤੇ ਉਹ ਫੋਟੋ ਲੈ ਲੈਂਦੇ ਹਾਂ ਆਪਣੀ ਜਿੱਥੇ ਅਸੀਂ ਬੈਕਗਰਾਊਂਡ ਲਗਾਇਆ ਹੋਇਆ। ਅਤੇ ਇੱਦਾਂ ਲੈ ਕੇ ਤੁਸੀਂ 9.16 ਵਾਲਾ ਲੈ ਲੈਣਾ, ਅਤੇ ਇਹਨੂੰ ਇੱਧਰ ਨੂੰ ਸੈੱਟ ਕਰ ਦੇਣਾ। ਠੀਕ ਹੈ, ਇੱਦਾਂ ਕਰਕੇ ਇੱਦਾਂ ਸੈੱਟ ਕਰਨ ਤੋਂ ਬਾਅਦ ਤੁਸੀਂ ਓਕੇ ਕਰ ਦੇਣਾ। ਓਕੇ ਕਰ ਦਿੰਦੇ ਹਾਂ। ਓਕੇ ਕਰਨ ਤੋਂ ਬਾਅਦ ਅਸੀਂ ਆਪਣੀ ਫੋਟੋ ਐਡ ਕਰਾਂਗੇ ਜਿਹਦਾ ਅਸੀਂ ਬੈਕਗਰਾਊਂਡ ਹਟਾਇਆ ਹੋਇਆ। ਠੀਕ ਹੈ, ਇਹਨੂੰ ਲੈ ਕੇ ਤੁਸੀਂ ਇੱਦਾਂ ਇਹਨੂੰ ਪੂਰਾ ਕਰ ਦੇਣਾ ਸਕਰੀਨ 'ਤੇ।
ਤੇ ਇਦਾਂ ਤੁਹਾਡਾ ਇਹ ਸਹੀ ਤਰ੍ਹਾਂ ਲੱਗ ਜਾਏਗਾ ਤੇ ਓਕੇ ਕਰ ਦਾਂਗੇ। ਓਕੇ ਕਰਨ ਤੋਂ ਬਾਅਦ ਅਸੀਂ ਫੋਟੋ ਐਡ ਕਰਾਂਗੇ। ਆਹ ਵਾਲੀ ਫੋਟੋ ਐਡ ਕਰ ਲਾਂਗੇ ਤੇ ਇਹਨੂੰ ਇਦਾਂ ਛੋਟਾ ਕਰਕੇ ਇੱਥੇ ਸੈੱਟ ਕਰ ਦਿੰਦੇ ਹਾਂ। ਠੀਕ ਹੈ, ਇਦਾਂ ਸੈੱਟ ਕਰਨ ਤੋਂ ਬਾਅਦ ਅਸੀਂ ਕੀ ਕਰਾਂਗੇ, ਉਸ ਤੋਂ ਬਾਅਦ ਓਕੇ ਕਰ ਦਾਂਗੇ। ਓਕੇ ਕਰਨ ਤੋਂ ਬਾਅਦ ਅਸੀਂ ਤੇ ਇਦਾਂ ਤੁਹਾਡੀ ਫੋਟੋ ਤਿਆਰ ਹੋ ਚੁੱਕੀ ਹੈ। ਉਸ ਤੋਂ ਬਾਅਦ ਅਸੀਂ ਆਪਣਾ ਕਾਈਨ ਮਾਸਟਰ ਓਪਨ ਕਰਾਂਗੇ ਤੇ ਇੱਥੇ ਇਹਦੀ ਫੋਟੋ ਐਡ ਕਰ ਦਾਂਗੇ। ਠੀਕ ਹੈ, ਇਦਾਂ ਕਰਨ ਤੋਂ ਬਾਅਦ ਤੁਹਾਡਾ ਇਹ ਸਹੀ ਤਰ੍ਹਾਂ ਬਣ ਚੁੱਕਾ ਹੈ। ਦੇਖ ਸਕਦੇ ਹੋ ਤੁਸੀਂ ਇਦਾਂ ਬਣ ਚੁੱਕਾ ਹੈ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, ਆਪਣੀ ਤੁਹਾਨੂੰ ਮਿਊਜ਼ਿਕ ਲਗਾਤਾ ਹੈ ਤੇ ਵੀਡੀਓ ਤੁਸੀਂ ਵਾਚ ਕਰ ਸਕਦੇ ਹੋ ਬਾਅਦ 'ਚ। ਦੇਖ ਸਕਦੇ ਹੋ ਇਦਾਂ ਤੁਹਾਡੀ ਵੀਡੀਓ ਤਿਆਰ ਹੋ ਜੂਗੀ। ਦੇਖ ਸਕਦੇ ਹੋ ਕਿੰਨੀ ਘੈਂਟ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅੱਗੇ ਦੀਆਂ ਵੀਡੀਓ ਦੇ ਨੋਟੀਫਿਕੇਸ਼ਨ ਦੇ ਲਈ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ।